शब्द गुरु चवर तख्त छत्र दे मालक ज्ञान दे महासागर सतगुरु जुगो जुग अटल राजान राज पानान पान देवान देव उपमा महान साहिब श्री गुरु ग्रंथ साहिब जी महाराज जिन्हां दी पावन पवित्र गोद अंदर संगत स्वरूप पंथक होके दे थड़े उपर साहिब श्री गुरु रामदास महाराज जिया दे प्रकाश पुरब नूं समर्पित 328 पावन स्वरूपां दे इनसाफ वास्ते 1984 सिख कतलेआम उन्हां मरजीवड़ियां नूं याद करदिआं बंदी सिंघां दी रिहाई वास्ते जिन्ने शरीर जथेबंदियां साडियां उन्हां दे नुमाइंदे सिख संगत जिथों जिथों भी आप जी चल के आए हो बड़ी कीमती जिंदगी दे विच्चों कीमती पल अज तुसी गुरु पंथ लई लैके आए हो सारियां नूं नमस्कार सिजदा करदे एक एक कदम तुहाडा साडे सिर मथे धन गुरु गोबिंद सिंह साहब जी वालों बख्शी हुई फतेह दीनता सहित प्रवान करियो कोई भी रसना वांझी ना रह जाए सारी संगत गज वज के आखो जी वाहिगुरु जी का खालसा वाहिगुरु जी की फतेह। संसार अंदर जदों जदों भी किते धार्मिक राजनीतिक प्रशासनिक लोकां च करप्शन आई समय समय कुदरत ने चंगे सत पुरशां नूं जन्म दिता है जिन्हां ने उस धक्के शाही दे खिलाफ वंगार पाई सुते होए लोकां नूं वंगार पा के जगाया प्लेटफार्म दिते चाहे वह निजामी सन चाहे वह कलामी सन ते चाहे वह मुकामी सन ये तीन तरह के सत पुरशां ने ये दाता मनुखता नूं दित्तियां उसे नक्शे कदम चलदियां 150 साल पहलां सतगुरु नानक साहब महाराज जी का प्रकाश होया उत्थे भी वड्डा कारण धार्मिक लोक लाणा जिहड़ा है धर्म तो थिड़क चुका है सियासी लोक जिहड़े ने सियासत नूं घुण बन के चंबड़ गया प्रशासन भ्रिष्ट हो गया राजे सी मुकदम कुत्ते जाए जगायन बैठे सुते चाकर नहंदा पायन काओ रात पित कुत्ते हो चट जाओ राजे पाप कमाम दे उल्टी वाड़ खेत को खाई। भाई गुरदास जी और बाबर बारे भी महाराज जी ने बेअंत शब्द आखे ने प्रशासनिक राजनीतिक जेड़े धार्मिक लोग ने कादी कूड़ बोल मल खाए ब्राह्मण नावै जियां काए जोगी जुगत ना जाने अंध तीने उजाड़े का बन जेड़ी प्रजा है जिन्ना ने पखंड नू धर्म समझ लिया ते पखंडियां नू धर्मी बना लिया प्रजा अंधी ज्ञान बिन वंगार बाबे नानक ने भी पाई लोकां नू वंगार पाई जागो बाबर नू वंगार पाई बंदे दा पुत बन जे राज करन नू हक समझदा है इनसाफ करन नू फर्ज बना गुरु नानक दी इस गल करके सतयुग आया। पुछया महाराज ये सतयुग किन्ना क चिर रहू महाराज कहिंदे जिन्ना चिर सिख जपजी साहिब दा टीका लवाऊ ते लाउंदा रहू उन्ना चिर नौ पातशाहियां ने उसे टीके दी गल कीती बाबा बंदा सिंह जी बहादुर तो लैके नवाब कपूर सिंह बाबा जस्सा सिंह आलूवालीए बाबा जस्सा सिंह रामगढ़ीए शेरे पंजाब अकाली फूला सिंह हरि सिंह नलुए इसे ही टीके दे मुरीद सन यही लाउंदे आए ने इन्हां ने समय समय सतयुग बहाल कीता है। समा आया शेरे पंजाब दे अखां मीटण तो बाद 1873 दे विच सिंह सभा दा फिर जन्म हुंदा है उदू बाद गुरद्वारा सुधार लहर ते फिर जाके 1920 विच
अवतार सिंह जी खालसा साडे च बैठे ने, इन्हां दे वड्डे जेड़े मुसलमान परिवार दे विच्चों सिंह सजे, करीम बख्श मौलवी अमृत छक के सिंह सजदा है, जिन्हों संत लखबीर सिंह पंथ कह के याद करदा है। उन्हां दा सपुत्र रुकनदीन अमृत छक के भाई महताब सिंह सजदा है। उसे ही भाई महताब सिंह ने 1920 12 अक्टूबर नूं फिर सिर चुकिया, सरकारां भ्रष्ट ने, पुजारियां दा पट्ठा बैठ गया है, प्रजा दे अंदरों जमीर मर चुकी है। इसे ही जिल्लियां वाले बाग दे विच इकट्ठ कीता, जेड़े अपने आप नूं नीवी जाति दे समझ के बैठे ने, कहिंदे अमृत छको सिंह सजो, अज तो बाद तुसी खालसा बरादरी हो। अमृत छकाए, आओ हुण चलदे आं दरबार साहब। लकीर फिर खिंची गई, दरबार साहब दे अंदर पुजारी दरबार साहब छड के भजे है, अकाल तख्त तो अकाल तख्त छड के भजे है। उस भाई महताब सिंह वीर ने जेड़ी बरादरी खालसे दे रूप विच लियांदी, आखिया सच खंड इन्हां दे प्यो दा नहीं, सिखो इह सिख पंथ दा है। उन्हां दे इस उद्यम नाल श्रोमणी गुरुद्वारा प्रबंधक कमेटी दा मुढ बजा। श्रोमणी अकाली दल, असी सारे अकाली बैठे हाँ, किसे टब्बर दा दल नहीं, अकाल दा दल, परमेश्वर दा दल, अकाल दी पूजा करन वाला किरती दल, सरबत दा भला मंगण वाला दल, मानस की जात सब है एक पहचान बोधा धारनी दल, जेड़ा जुल्म लई वंगार बनिया, जालम लई तलवार बनिया, मजलूम लई पहरेदार बनिया, वह अकाल दा दल, ना कि किसे टब्बर नूं अकाली दल आखियो। असी अन्ने भगत बन गए हां, सियासी टब्बर नूं अकाली आखी जाने हां, अकाली नूं असी सियासी आखी तुरे जाने। समझिए इस नुकते नूं, वह अकाली दल दा जन्म होया, समा आया 1840 तों बाद 47 दी वंड होई, गोरी सरकार ते काले दिलां वाले लोकां दे हथ ठोके पुजारी, इन्हां दे विच्चों धर्म फिर उड़िया, प्रशासन भ्रिष्ट होया, सरकारां ने धक्केशाही कीती, हालात फिर उस तरह दे बने, अज 100 साल बाद फिर उठे आके खड़ गए। कारण पिछे इंसाफ मिलदा आया, अज क्यों नहीं मिल रहा? अज असी गुरु दी हजूरी च बोलदे जरूर हाँ, एक कृपान पा के झूठ बोल जांदा है, एक बिना कृपान तो ब्रह्म ज्ञानी होने का दावा कर जांदा है। ये प्रॉब्लम है साड़ी, असी ला एंड ऑर्डर छड़ दिता जी, चाहिदा सी सानू वो जदों कृपान वाला बंदा झूठ बोलू तो फिर बेअमृतिया भी सच्चे होने का दावा करूँ। स्टेज को दे रहे हैं ना दोवां नूं आपां, इसलिए साड़ी दिक्कत आ रही है। जज नूं असी बंदूक फड़ा रहे हैं ते बंदूक मारन वाले नूं जज ला रहे हैं, ये साड़ी दिक्कत है, नहीं निकल रही असी जिहड़ी निकलनी चाहीदी सीगी। इसलिए साडे वड्डियां ने पूरने पाए, उन्हां पूरनियां दे मुताबक अज फिर तुहानूं आवाज़ दित्ती पंथक होके दे रूप विच, ते गुरमुखो प्रबंध सुधार लहर ये वडाले ने नहीं शुरू की, बेनती करदिया मेरा वीर प्रीत सिंह भी कहिंदा आया, ओदी लहर समझ के गलत बयानबाजी कर रहे हो। ये लहर बाबे नानक ने शुरू की सी उदासियां, ये लहर गुरु साहबान ने शुरू की प्रचारक दौरे, यह लहर गुरु अर्जन देव जी की शहीदी तो बाद बाबा बुढ़ा साहब ने शुरू की शब्द चौंकी जथा, प्रभात फेरी ग्वालियर दे किले तक मार्च कढे, उस बाबे दे मार्चा ने अज शोभा यात्रा ते नगर कीर्तन दिते। उस बाबे दियां प्रभात फेरियां आनंदपुर साहब जाके पंथ बनिया, उस बाबे दा पंथ बाबा बंदा सिंह बहादुर बनिया, उस बाबे दा पंथ सरकारे खालसा ते दरबारे खालसा बनी। गुरमुखो अकाल तख्त साहिब सचखंड दरबार साहब मलबे ते खलोता है जस्सा सिंह आलूवालिया, आए ने सरकारां दे फरमान, बह के समझौता करदे आं,
ਤੁਹਾਡੀਆਂ ਮੰਗਾਂ ਮੰਨ ਲੈਂਦੇ ਆ। ਕਹਿੰਦੇ ਨਹੀਂ, ਹੁਣ 100 ਹੱਥ ਰੱਸਾ ਸਿਰੇ ਤੇ ਗੰਢ, ਹੁਣ ਮੰਗਾਂ ਨਹੀਂ ਮੰਗਣੀਆਂ ਸੀ, ਹੁਣ ਕੀ ਕਰੋਗੇ? ਕਹਿੰਦੇ ਹੁਣ ਤਲਵਾਰ ਦੇ ਨਾਲ ਜੰਗੇ ਮੈਦਾਨ 'ਚ ਹੀ ਫੈਸਲੇ ਲਿਖੇ ਜਾਣਗੇ। ਸੱਚਖੰਡ ਦਰਬਾਰ ਸਾਹਿਬ ਦੇ ਮਲਬੇ ਤੇ ਖਲੋ ਕੇ ਮੰਗਾਂ ਨਹੀਂ ਇਨਸਾਫ ਲੈ ਕੇ ਦੱਸਾਂਗੇ ਲਈ ਦੇ ਕਿਵੇਂ। ਸ੍ਰੀ ਅਕਾਲ। 1947 'ਚ 10 ਲੱਖ ਬੰਦਾ ਮਰ ਗਿਆ ਤੁਹਾਡਾ ਪੰਜਾਬ ਦਾ, ਵੰਡਿਆ ਪੰਜਾਬ, ਇੱਜ਼ਤ ਪੰਜਾਬ ਦੀ ਲੁੱਟੀ, ਧਨ ਪੰਜਾਬ ਦਾ ਲੁੱਟਿਆ ਗਿਆ, ਜਾਨਾਂ ਪੰਜਾਬ ਦੀਆਂ ਗਈਆਂ। ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਭਰਾ ਮਰੇ, ਚਾਹੇ ਉਹ ਹਿੰਦੂ ਭਰਾ, ਮੁਸਲਮਾਨ, ਸਿੱਖ ਸਨ, ਪੰਜਾਬੀ ਸਨ। ਸਮਾਂ ਆਇਆ 1984 ਦੇ ਵਿੱਚ, ਫਿਰ ਉਹੀ ਚਾਲ ਚੱਲੀ, 55 ਦਾ ਜ਼ਿਕਰ ਵੀ ਹੋ ਗਿਆ, ਕਾਹਨ ਸਿੰਘ ਵਾਲਾ ਕਰ ਗਏ। ਚਾਹੇ ਉਹ ਪੰਜਾਬ ਪੁਲਿਸ ਸੀ ਤੇ ਚਾਹੇ ਸਾਡੇ ਸਿੱਖ ਸਨ, ਕੌਣ ਸੀ? ਪੰਜਾਬ ਦੇ ਪੁੱਤ। ਤੇ ਜਿਨ੍ਹਾਂ ਦੇ ਹੱਥੋਂ ਮਰਵਾਇਆ ਗਿਆ ਜਲਾਦਾਂ ਦਿਓ, ਉਹ ਵੀ ਪੰਜਾਬ 'ਚੋਂ ਲੱਭ ਲੈ ਗਏ ਟੁਕੜ ਬੋਝ। ਉਹੀ ਅਰੂੜ ਸਿੰਘ ਦੇ ਵਾਰਸ, ਉਡਵੈਰਾਂ ਨੂੰ ਰੋਟੀਆਂ ਖਵਾਉਣ ਵਾਲਿਆਂ ਦੇ ਭਾਈਵਾਲ, ਉਹਨਾਂ ਨੇ ਫਿਰ ਆ ਕੇ ਉਹੀ ਕਰਤੂਤਾਂ ਕੀਤੀਆਂ, ਭਰਾ ਤੋਂ ਭਰਾ ਮਰਵਾ ਛੱਡਿਆ। ਇਨਸਾਫ ਫਿਰ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਅਕਾਲ ਤਖਤ ਢੱਠੇ, 1984 ਦਾ ਕਤਲੇਆਮ, ਆ ਜਦੋਂ ਪੰਥਕ ਸਰਕਾਰ ਸੀ, ਜਿਹੜੇ ਆਖਦੇ ਨੇ ਫਕਰੇ ਕੌਮਾਂ ਦੀ ਸਰਕਾਰ, ਜਿਨ੍ਹਾਂ ਦਿਨਾਂ 'ਚ 1, 2, 3 ਨਵੰਬਰ ਆਉਂਦਾ ਏ, ਇਹ ਉੱਥੇ ਗਾਉਣ ਵਾਲੀਆਂ ਲਾ ਕੇ ਪਿਓ ਪੁੱਤ ਠੁਮਕੇ ਲਵਾਉਂਦੇ ਸਨ, ਤੁਹਾਡੇ ਪੈਸੇ ਤੋਂ, ਪੰਜਾਬ ਦੇ ਪੈਸੇ ਤੋਂ 1 ਠੁਮਕੇ ਦਾ 1 ਕਰੋੜ ਦਿੱਤਾ ਜਾਂਦਾ ਸੀ। ਉਹ ਕਿਹਦਾ ਸੀ ਭਲਾ? ਤੁਹਾਡਾ? ਕੌਣ ਦਿੰਦੇ ਸਨ? ਜਿਨ੍ਹਾਂ ਨੂੰ ਤੁਸੀਂ ਅੱਜ ਅਕਾਲੀ ਮੰਨੀ ਬੈਠੇ। ਸਮਝੋ, ਇਹਨਾਂ ਲੋਕਾਂ ਨੇ ਉੱਥੇ ਫਿਰ ਉਹੀ ਕੁਝ ਕਰਕੇ ਵਿਖਾਇਆ। ਅੱਜ 84 ਦਾ ਫਿਰ ਯਾਦ ਕਰੋ, ਜਾਨਾਂ ਗਈਆਂ, ਇੱਜ਼ਤਾਂ ਗਈਆਂ, ਧਨ ਗਏ, ਘਰ ਲੁੱਟੇ, ਘਰ ਫੂਕੇ ਗਏ, ਅਜੇ ਤੱਕ ਉਹਨਾਂ ਲੋਕਾਂ ਦੇ ਲੱਕ ਸਿੱਧੇ ਨਹੀਂ ਹੋਏ ਜਿਨ੍ਹਾਂ ਦੇ ਮਰੇ ਨੇ। ਉਹਨਾਂ ਨੂੰ ਪੁੱਛੋ ਜਾ ਕੇ, ਭਾਣੇ ਦੀ ਗੱਲ ਕਰਨੀ ਬੜੀ ਸੌਖੀ, ਭਾਣਾ ਜਿਹਦੇ ਤੇ ਵਾਪਰਦਾ ਨਾ, ਉਹਨੂੰ ਪੁੱਛਿਓ ਭਾਣਾ ਕੀ ਹੁੰਦਾ। ਜਿਨ੍ਹਾਂ ਦੇ ਸਾਹਮਣੇ ਧੀਆਂ ਹੱਥੋਂ ਲੈ ਗਏ, ਕਦੇ ਸੋਚਦੇ ਸਾਂ? ਕਾਰਵਾਂ ਦੇ ਸਾਹਮਣੇ ਦੁਰਯੋਧਨ ਭਾਰੂ ਪੈ ਗਏ, ਏਡੇ ਵੱਡੇ ਯੋਧੇ ਦ੍ਰੌਪਦੀ ਦੀ ਇੱਜ਼ਤ ਕਿਉਂ ਨਹੀਂ ਬਚਾ ਸਕੇ? ਤੇ ਜਦੋਂ ਇਹ ਕਾਂਡ ਪੜ੍ਹਦੇ ਹਾਂ ਤੇ ਫਿਰ ਪਤਾ ਲੱਗਦਾ ਹੈ ਵਾਪਰਿਆ ਤੇ ਆਪਣੇ ਨਾਲ ਵੀ ਇੰਜੀ ਹੈ, ਸਾਡੇ ਹੱਥੋਂ ਲੈ ਗਏ ਸਾਰਾ ਕੁਛ, ਜਾਨਾਂ, ਇੱਜ਼ਤਾਂ, ਪੈਸਾ, ਘਰ ਬਰਬਾਦ ਕਰ ਛੱਡੇ ਸਾਡੇ ਉਹਨਾਂ ਲੋਕਾਂ ਨੇ। ਅਸੀਂ ਅਜੇ ਵੀ ਸੋਚ ਰਹੇ ਹਾਂ। ਅਰਦਾਸ ਵੀ 2 ਤਰ੍ਹਾਂ ਦੀ ਹੈ। ਫਰਾਂਸ ਸਾਹਿਬ ਬੈਠੇ ਨੇ, ਜਿੱਦਣ ਮੋਰਚਾ ਲੱਗਾ ਸੀ ਉਸੇ ਵੀ ਬੇਨਤੀ ਕੀਤੀ ਸੀ। ਇੱਕ ਅਰਦਾਸ ਪ੍ਰੇਮੀ ਕਰਦਾ, ਇੱਕ ਸ਼ਰਧਾ ਵਾਲਾ ਕਰਦਾ, ਔਰ ਇਹ ਕਰੋਨੇ 'ਚ ਭੱਜ ਵੀ ਜਾਂਦੇ ਨੇ। ਤੇ ਜਿਹੜਾ ਅਰਦਾਸ ਬਾਬਾ ਦੀਪ ਸਿੰਘ ਕਰਦਾ ਹੈ, ਉਹ ਸਿਰ ਲੱਥੇ ਤੋਂ ਵੀ ਅਰਦਾਸ ਪਿੱਛੇ ਨਹੀਂ ਹੁੰਦੀ, ਉਹ ਪੂਰੀ ਚੜ੍ਹਦੀ। ਇਹ ਧਿਆਨ ਰੱਖਿਓ, ਉਹਨਾਂ ਨੇ ਉਹ ਅਰਦਾਸਾਂ ਕੀਤੀਆਂ ਸਨ। ਸਾਡੇ ਨਾਲ ਇਹ ਸਾਰਾ ਘਟਨਾਕ੍ਰਮ 84 ਵੇਲੇ ਵਾਪਰਿਆ, ਉਹਦਾ ਇਨਸਾਫ ਨਹੀਂ ਮਿਲਿਆ। ਉਦੋਂ ਬਾਅਦ 1925 ਐਕਟ ਬਣ ਗਿਆ ਜੀ, ਦੂਜੀਆਂ ਵੋਟਾਂ ਆਏ 5 ਸਾਲ, 5 ਸਾਲਾਂ 'ਚ ਸਾਲ 'ਚ 2 ਵਾਰੀ ਸਰਵੇ, BLO, ER, ਸੁਪਰਵਾਈਜ਼ਰ, ਉਹਨਾਂ ਦੇ ਕਮਿਸ਼ਨਰ, SDM, ਚੀਫ ਕਮਿਸ਼ਨਰ, ਟੀਮਾਂ ਲੱਗੀਆਂ ਹੋਈਆਂ ਨੇ, ਛਾਨਣਾ ਲਾ ਕੇ ਵੋਟਾਂ ਬਣਾਈਆਂ ਜਾਂਦੀਆਂ ਨੇ। ਜਿੰਨਾ MP ਚੁਣਨਾ, 5 ਸਾਲ ਬਾਅਦ ਚੁਣਿਆ ਜਾਣਾ ਹੈ। ਸ਼੍ਰੋਮਣੀ ਕਮੇਟੀ ਦਾ ਐਕਟ ਸਾਡੇ ਗੱਲ ਭਰਾ ਮਾਰੂ ਜੰਗ ਕਿੱਲਾ ਪਾਇਆ ਹੋਇਆ, ਇਹ ਤੇ ਲਾਉਣਾ ਸੀ ਆਪਾਂ, ਮੰਨ ਲਓ ਪੈ ਗਿਆ ਹੈ, ਲੜਨਾ ਹੈ ਤੇ ਲਾਉਣਾ ਹੈ, ਇਲੈਕਸ਼ਨ ਤੋਂ ਸਿਲੈਕਸ਼ਨ ਤੱਕ ਆਉਣਾ ਹੈ, ਅਕਾਲ ਤਖਤ ਦੀ ਸਕੱਤਰੇਤ ਨੂੰ ਬਹਾਲ ਕਰਨਾ ਹੈ। ਉਹ ਕਰਨ ਵਾਸਤੇ ਇਹਨਾਂ ਨੇ ਸਾਡੇ ਗੱਲ ਜਿਹੜਾ ਕਿੱਲਾ ਪਾਇਆ, 5 ਸਾਲ ਬਾਅਦ ਚੋਣ ਹੋਣੀ ਚਾਹੀਦੀ ਸੀ, ਨਹੀਂ ਹੋਈ, ਕਦੇ 17 ਸਾਲ, ਕਦੇ 14 ਸਾਲ, ਕਦੇ 12 ਸਾਲ,
ਇਹ ਸਾਡੇ ਨਾਲ ਸਾਨੂੰ ਜਲੀਲਪੁਰਾਂ ਸਾਡੇ ਨਾਲ ਹੋ ਰਿਹਾ। ਅਸੀਂ ਫਿਰ ਭੱਜੇ ਹੋਏ ਆ, ਵੋਟਾਂ ਬਣਾਓ, ਇਹ ਸਾਰੇ ਮਿਲ ਕੇ ਅੱਜ ਦਸਖਤ ਕਰਕੇ ਜਾਓ, ਅਸੀਂ ਵੋਟਾਂ ਵੋਟਾਂ ਕੋਈ ਨਹੀਂ ਬਣਾਉਣੀਆਂ। ਜੇ 1925 ਨੂੰ ਸਰਕਾਰ ਐਕਟ ਮੰਨਦੀ ਹੈ, ਚੀਫ ਕਮਿਸ਼ਨਰ ਐਕਟ ਮੰਨਦਾ ਹੈ, ਤੇ ਉਹਦੇ ਮੁਤਾਬਕ ਸਾਡੀਆਂ ਵੋਟਾਂ ਜਿਹੜੀਆਂ MP ਵੇਲੇ ਬਣਦੀਆਂ ਨੇ, ਪੰਚਾਇਤੀ ਚੋਣਾਂ 'ਚ ਬਣਦੀਆਂ ਨੇ, MLA ਦੀਆਂ ਚੋਣਾਂ 'ਚ ਬਣਦੀਆਂ ਨੇ, ਉਹਨਾਂ ਚੋਣਾਂ 'ਚ ਬਣੀ ਵੋਟ ਸਿੰਘ ਤੇ ਕੌਰ ਵਾਲੀ ਵੱਖਰੀ ਕਿਉਂ ਨਹੀਂ ਕੀਤੀ ਜਾਂਦੀ? ਸ੍ਰੀ ਅਕਾਲ। ਉਹੀ ਵੋਟਾਂ ਦੇ ਵਿੱਚ ਇੱਕ ਸ਼ਰਤ ਰੱਖੀ ਜਾ ਸਕਦੀ ਹੈ, ਸਿੰਘ ਤੇ ਕੌਰ ਵਾਲੀ ਵੋਟ ਪ੍ਰਵਾਨ ਹੋਊ, ਪਰ ਪਾ ਉਹੀ ਸਕਦਾ ਹੈ ਜਿਹੜਾ ਖੰਡੇ ਕੀ ਪੌਲ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਹੋਊ। ਪਾਉਂਦਾ ਜਾਂ ਬਾਅਦ ਵਿੱਚ ਫੜਿਆ ਗਿਆ, ਉਹਦੇ ਤੇ ਪਰਚਾ ਹੋਊ ਤੇ ਸਿੱਧਾ ਜੇਲੇ ਜਾਊ, ਇੰਨਾ ਕੁ ਕੰਮ ਸੀ ਜੀ। ਪਰ ਸਰਕਾਰ ਨਹੀਂ ਕਰਨਾ ਚਾਹੁੰਦੀ, ਕਾਰਨ ਉਹਨੇ ਧਾਂਦਲੀ ਕਰਨੀ ਹੈ, ਉਹਨੇ ਪੱਖਪਾਤ ਕਰਨਾ ਹੈ। ਇਸ ਲਈ ਕਹਿੰਦੇ ਵੋਟਾਂ ਆਪੇ ਬਣਾਓ। ਹੁਣ ਜਦੋਂ ਵੋਟਾਂ ਬਣਾਉਣ ਜਾਓ, ਫੋਨ ਆ ਰਹੇ ਨੇ, ਪਟਵਾਰੀ ਹੈ ਨਹੀਂ, ਹੜਤਾਲਾਂ ਤੇ ਗਏ ਆ, SDM ਵਿਆਹ ਵੇਖਦੇ ਪਏ ਆ, ਜਿਹੜੇ ਕਾਰਪੋਰੇਸ਼ਨ ਵਾਲੇ ਨੇ ਛੁੱਟੀ ਤੇ ਨੇ, ਤੇ ਉੱਤੋਂ ਜਵਾਬ ਮਿਲਦਾ ਸਾਡੇ ਕੋਲ ਇਹ ਕੰਮ ਨਹੀਂ ਹੋਣਾ। 1,57,00,000 ਵੋਟਾਂ ਤੁਸੀਂ 3 ਮਹੀਨਿਆਂ 'ਚ ਬਣਾਉਣੀਆਂ ਨੇ, 1 ਮਹੀਨਾ ਛੁੱਟੀਆਂ 'ਚ ਲੰਘਣਾ, 2 ਮਹੀਨਿਆਂ 'ਚ ਕੰਮ ਕਿਵੇਂ ਕਰ ਦੋਗੇ ਤੁਸੀਂ? ਸਾਫ ਹੈ, ਧਾਂਦਲੀ ਹੈ। ਅੱਜ ਸਾਰੇ ਸਹਿਨ ਕਰਕੇ ਜਾਇਓ, ਇਹ ਵੋਟਾਂ BLO ਦੇ ਰਾਹੀਂ MP ਵਾਲੀ ਤਰਜ ਤੇ ਸਰਕਾਰ ਬਣਾਵੇ। ਜੇ ਨਹੀਂ ਬਣਾ ਸਕਦੀ ਤੇ ਫਿਰ ਸਾਨੂੰ ਸੋਚਣਾ ਹੋਊ, ਫਿਰ ਅਸੀਂ ਬਣਾਉਣੀਆਂ ਨੇ ਤੇ ਕਿਵੇਂ ਬਣਾਉਣੀਆਂ, ਕਿੱਥੇ ਜਾ ਕੇ ਬਣੂਗੇ? 5 ਸਾਲ ਬਾਅਦ ਵੋਟਾਂ ਹੋਣੀਆਂ ਨੇ, ਕਿਵੇਂ ਹੋਣਗੀਆਂ? ਸ਼੍ਰੋਮਣੀ ਕਮੇਟੀ ਦਾ ਮੈਂਬਰ 5 ਸਾਲ ਬਾਅਦ ਰੱਦ ਹੋਊ ਉਹਦੀ ਜ਼ਿੰਮੇਵਾਰੀ, ਉਹਦੀ ਮੈਂਬਰੀ, ਇਹ ਕੌਣ ਕਰੂ? ਜਿਹੜਾ ਮਰ ਗਿਆ ਉਹਦੀ ਚੋਣ ਨਵੇਂ ਸਿਰਿਓਂ ਕੌਣ ਕਰਾਊ? ਇਹ ਹੋਣਾ ਸੀ, ਨਹੀਂ ਹੋਇਆ। ਇੱਥੇ ਬਹੁਤ ਸਾਰੀਆਂ ਸਮੱਸਿਆਵਾਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਕਿਹੋ ਜਿਹਾ ਹੋਊ? ਮੈਂ ਬੇਨਤੀ ਕਰ ਰਿਹਾ ਤੁਹਾਨੂੰ, ਤੇ ਵਾਰ ਵਾਰ ਗੱਲ ਆਈ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅਸੀਂ ਲੜੇ ਕਿਹਦੇ ਨਾਲ? ਅਸੀਂ ਗੱਲ ਕਿਹਦੇ ਪਏ? ਅਸੀਂ ਖਿਲਾਫ ਕਿਹਦੇ ਬੋਲੇ? ਦੱਸੋ। 2017 'ਚ ਮੈਂ ਇਕੱਠਾ ਹੋਣ ਲਈ ਗਿਆ ਸੀ, ਮੈਂ ਦੱਸਣਾ ਚਾਹੁੰਦਾ, ਇਹਨੂੰ ਨਿੰਦਾ ਨਾ ਸਮਝ ਲਿਓ, ਸਿੰਘ ਸਾਹਿਬ ਜੀ ਦੀ ਕੁਰਬਾਨੀ ਨੂੰ ਨਮਸਕਾਰ। ਬਾਬਾ ਸੇਵਾ ਸਿੰਘ ਰਾਮਪੁਰ ਪੁਰਖੇੜੇ ਵਾਲੇ ਜਿਉਂਦੇ ਨੇ, ਪੁੱਛ ਲਿਓ। ਮੈਨੂੰ ਕਹਿਣ ਲੱਗੇ, ਵਡਾਲਾ ਸਾਹਿਬ ਆਪਾਂ ਵੀ ਚੋਣ ਲੜ ਰਹੇ ਹਾਂ ਦਿੱਲੀ 'ਚ, ਅਰਦਾਸ ਬਾਬਾ ਜੀ ਨੇ ਕੀਤੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ 2016-22 ਮਾਰਚ ਨੂੰ ਅਨੰਦਪੁਰ ਸਾਹਿਬ ਤੋਂ, ਸਿੰਘ ਸਾਹਿਬ ਨੂੰ ਮਿਲ ਕੇ ਆਓ। ਮੈਂ ਗੱਲ 'ਚ ਪੱਲਾ ਪਾ ਕੇ ਸੀਸਗੰਜ ਸਾਹਿਬ ਜਾ ਕੇ ਮਿਲੇ, ਔਰ ਉਹ ਪੜੈਣ ਚਲੇ ਗਏ ਨੇ, ਮੇਰੇ ਨਾਲ ਸੀ ਬਲਵਿੰਦਰ ਸਿੰਘ ਉਸ ਵਕਤ, ਇਕੱਠੇ ਸੀ ਅਸੀਂ। ਸਿੰਘ ਸਾਹਿਬ ਕਹਿਣ ਲੱਗੇ, 11 ਸੀਟਾਂ ਛੱਡ ਦਿਓ, ਆਹਮਣੇ ਸਾਹਮਣੇ ਬੰਦੇ ਖੜੇ ਆ। ਮੈਂ ਕਿਹਾ, ਜੀ ਬੰਦਿਆਂ ਦੀ ਲਿਸਟ ਦੇ ਦਿਓ। ਉਹ ਸਾਨੂੰ ਲਿਸਟ ਨਹੀਂ ਦਿੱਤੀ ਗਈ। ਖੈਰ, ਅਸੀਂ ਲਿਸਟ ਕਢਵਾ ਲਈ, 8 ਬੰਦੇ ਅਸੀਂ ਆਪਣੇ ਵਾਪਸ ਕਰ ਲਏ। ਔਰ ਉਦੋਂ ਪਹਿਲਾਂ ਇੱਕ ਗੱਲ ਕੀਤੀ ਗਈ, ਸਿੰਘ ਸਾਹਿਬ ਜੀ ਤੁਸੀਂ ਆਪਣੇ ਵੀ 10 ਬੁਲਾ ਲਓ, ਸਾਡੇ ਵੀ ਬੁਲਾ ਲਓ, ਇਹ ਨਾ ਤੁਹਾਡੇ ਨੇ ਨਾ ਮੇਰੇ ਨੇ, ਪੰਥ ਦੇ ਨੇ। ਜਿਹੜਾ ਅਖੰਡ ਪਾਠੀ ਹੈ, ਜਿਹੜਾ ਨਿਤਨੇਮੀ ਹੈ, 5 ਕਕਾਰਾਂ ਦਾ ਧਾਰਨੀ ਹੈ, 4 ਕੁਰੈਤਾਂ ਤੋਂ ਬਚਿਆ ਹੋਇਆ ਹੈ, ਚਰਿੱਤਰਹੀਣ ਭ੍ਰਿਸ਼ਟਾਚਾਰੀ ਨਹੀਂ ਉਹਦੇ ਕੋਲੇ, ਉਹਨੂੰ ਇਤਿਹਾਸ ਦੀ ਜਾਣਕਾਰੀ ਹੈ, ਪਿਛਲੀਆਂ 5 ਪੀੜ੍ਹੀਆਂ ਤੋਂ ਸਿੱਖ ਘਰਾਣੇ 'ਚ ਜੰਮ ਪਲ ਹੈ, ਉਸ ਬੰਦੇ ਤੋਂ ਬਾਣੀ ਸੁਣ ਕੇ 5 ਕਕਾਰਾਂ ਦੇ ਬੰਦੇ ਨੂੰ ਆਪੇ ਟਿਕਟ ਦੇ ਦਿਓ, ਨਾ ਮੇਰਾ ਨਾ ਤੁਹਾਡਾ। ਸ੍ਰੀ ਅਕਾਲ। ਤੇ ਜਵਾਬ ਕੀ ਸੀ? ਤੂੰ ਅੰਮ੍ਰਿਤਧਾਰੀਆਂ ਤੋਂ ਕੀ ਕਰਾਉਣਾ ਹੈ? ਮੈਂ ਕਿਹਾ, ਸਤ ਬਚਨ ਜੀ, ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਇਹ ਮਤਾ ਸੋਚਿਓ ਮੈਂ ਕੁਫਰ ਤੋਲ ਰਿਹਾ। ਉਦੋਂ ਬਾਅਦ 2017 'ਚ ਤਾਂ ਸਰਨਿਆਂ ਦੇ ਖਿਲਾਫ, ਬਾਦਲਾਂ ਦੇ ਖਿਲਾਫ, ਫਲਾਣੇ ਦੇ ਖਿਲਾਫ ਆ ਗਈ 21। ਅੱਜ ਵੀ ਉਹ ਜਿਉਂਦੇ ਨੇ, ਮਿੰਟੂ ਵੀਰ ਜੀ ਫਰਾਂਸ ਸਾਹਿਬ ਜਾਣਦੇ ਆ। ਉਹ 2 ਸਿੰਘ ਮੇਰੇ ਕੋਲ ਆਏ,
ਕਹਿੰਦੇ ਸਰਨਾ ਸਾਹਿਬ ਸਿੰਘ ਸਾਹਿਬ ਇਕੱਠੇ ਹੋ ਗਏ, ਤੁਸੀਂ ਵੀ ਹੋ ਜਾਓ। ਮੈਂ ਕਿਹਾ ਜੀ ਮੈਂ ਵੱਖ ਕਦੋਂ ਸੀ, ਦਿੱਲੀ ਦੀਆਂ 46 ਸੀਟਾਂ ਨੇ, 46 ਦੇ 46 ਬੰਦੇ ਖੜੇ ਕਰ ਲਓ, ਮੇਰੀ ਸ਼ਰਤ ਫਿਰ ਉਹੀ ਹੈ, ਗੁਰਸਿੱਖ ਅੰਮ੍ਰਿਤਧਾਰੀ ਨਿਤ ਨੇਮੀ ਖੜੇ ਕਰ ਲਓ। ਮੈਂ 46 ਬੰਦੇ ਖੜੇ ਨਹੀਂ ਕਰਾਂਗਾ, ਮੈਂ 46 ਦਾ ਪ੍ਰਚਾਰ ਤੁਹਾਡੇ ਵੱਲੋਂ ਜਾ ਕੇ ਕਰੂੰਗਾ। ਜਵਾਬ ਕੀ ਮਿਲਿਆ? ਇਹ ਹੋ ਨਹੀਂ ਸਕਣਾ। ਮੈਂ ਕਿਹਾ ਫਿਰ 46 ਸੀਟਾਂ ਮੈਨੂੰ ਦੇ ਦਿਓ, ਤੁਸੀਂ ਮੇਰਾ ਪ੍ਰਚਾਰ ਕਰਦੇ ਹੋ, ਇਹ ਵੀ ਨਹੀਂ ਕਹਿੰਦੇ ਹੋ ਸਕਣਾ। ਮੈਂ ਕਿਹਾ ਫਿਰ ਜਿੰਨਾ ਚਿਰ ਜਿਉਂਦਾ ਏ ਤੁਹਾਡੇ ਤੇ ਉਹਨਾਂ ਮਸੰਦਾਂ ਦੇ ਖਿਲਾਫ ਲੜੂ, ਹੋਰ ਦੱਸੋ ਕਿੰਨਾ ਚਿਰ? ਕਹਿੰਦੇ ਜਿੰਨਾ ਚਿਰ ਮਰ ਨਹੀਂ ਜਾਂਦਾ। ਹੁਣ ਆ ਗਈ ਇੱਥੇ ਦੀ ਗੱਲ, ਪੰਜ ਪਿਆਰੇ ਸਿੰਘਾਂ ਨੇ ਜੇ ਮੀਟਿੰਗ ਕਰਨੀ, ਪਰ ਮੈਂ ਪੰਜ ਸਿੰਘਾਂ ਨੂੰ, ਗੁਰੂ ਕੇ ਪੰਥ ਨੂੰ, ਗੁਰੂ ਗ੍ਰੰਥ ਨੂੰ ਨਤਮਸਤਕ ਹੁੰਦਾ ਹੋਇਆ, ਮੇਰੀ ਕੋਈ ਧੌਣ ਚ ਕਿੱਲਾ ਨਹੀਂ ਫਸਿਆ ਹੋਇਆ। ਪਹਿਲੀ ਗੱਲ, ਮੈਂ ਆਪਣੇ ਦਲ ਨਾਲ ਕੋਈ ਮੀਟਿੰਗ ਨਹੀਂ ਕੀਤੀ। 185 ਬੰਦਿਆਂ ਦਾ ਹਾਊਸ ਹੈ। ਆ ਜਿਹੜੀ ਸਟੇਟਮੈਂਟ ਮੈਂ ਦੇ ਚੁੱਕਾ ਹੈ, ਅਖੰਡ ਪਾਠੀ ਅੰਮ੍ਰਿਤਧਾਰੀ ਨਿਤਨੇਮੀ, ਸਾਰੇ ਸਿੰਘ ਤੁਸੀਂ ਲੈ ਆਓ, ਮੈਂ ਕੋਈ ਬੰਦਾ ਨਹੀਂ ਖੜਾ ਕਰੂੰਗਾ, ਪ੍ਰਚਾਰ ਕਰੂੰਗਾ, ਹੋਰ ਦੱਸੋ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਤੁਸੀਂ ਕਰ ਲਓ, ਮੈਨੂੰ ਤੁਹਾਡੇ ਤੇ ਕੀ ਇਤਰਾਜ਼ ਹੈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿਹੜੇ ਸੋਚਦੇ ਨੇ ਮੈਂ ਪ੍ਰਧਾਨਗੀ ਲਈ ਚੱਲਿਆ, ਭੁਲੇਖਾ ਕੱਢ ਦਿਓ। ਸੱਚਖੰਡ ਦਰਬਾਰ ਦੀ ਹਾਜ਼ਰੀ ਪ੍ਰਧਾਨ ਤੋਂ ਵੱਡੀ ਹੈ, ਪ੍ਰਧਾਨ ਮੰਤਰੀ ਤੋਂ ਵੱਡੀ। ਮੁੱਖ ਮੰਤਰੀ ਪ੍ਰਧਾਨ ਮੰਤਰੀ ਤਰਸਦੇ ਨੇ 5 ਮਿੰਟ ਬੈਠਣ ਨੂੰ। 3-3 ਘੰਟੇ ਆਸਾ ਦੀ ਵਾਰ ਦਾ ਕੀਰਤਨ ਕਰਨ ਦਾ ਸੁਭਾਗ ਮਿਲਿਆ। ਹਰ ਚੌਂਕੀ ਚ ਨਵੇਂ ਸ਼ਬਦ ਪੜ੍ਹਨ ਦੀ ਦਾਤ ਬਖਸ਼ੀ ਸਤਿਗੁਰ ਨੇ, ਭਾਵੇਂ ਯਤੀਮਖਾਨੇ ਦਾ ਵਿਦਿਆਰਥੀ ਹੈ। ਉਹਦੇ ਬਾਵਜੂਦ ਅਸੀਂ ਤਨਖਾਹ ਨਹੀਂ ਵੇਖੀ, ਅਸੀਂ ਭਵਿੱਖ ਨਹੀਂ ਵੇਖਿਆ। ਗੁਰੂ ਰਾਮਦਾਸ ਜੀ ਦੇ ਘਰ ਚ ਰਹੇ ਹਾਂ, ਨਹੀਂ ਵੇਖਿਆ ਗਿਆ। ਬਾਬੇ ਗੁਰਦਿੱਤੇ ਦੇ ਗੁਰਦੁਆਰੇ ਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸ਼ਰਾਬ ਤੇ ਮੀਟ ਦਾ ਸੇਵਨ ਕਰਕੇ ਉਲਟੀਆਂ ਮਹਾਰਾਜ ਜੀ ਤੇ ਕਰਦੇ। ਇਹ ਗੱਲ ਮੈਂ ਸੰਗਤ ਨੂੰ ਦੱਸੀ, ਇਹ ਮੇਰਾ ਕਸੂਰ ਸੀ। ਉਦੋਂ ਬਾਅਦ ਸ਼ਬਦ ਦੀ ਗੱਲ ਆਊ, ਕਿੱਡੀ ਕੁ ਗੱਲ ਸੀ। ਦੋਸ਼ੀ ਫੜਨੇ ਸਨ, ਦੋਸ਼ੀ ਰੱਖੇ, ਸਾਨੂੰ ਦਰਬਾਰ ਸਾਹਿਬ ਚੋਂ ਕੱਢਤਾ। ਚੇਤੇ ਰੱਖਿਓ, ਮੈਂ ਵੀ ਉਸ ਦਿਨ ਪ੍ਰਣ ਕੀਤਾ ਸੀ, ਗੁਰੂ ਰਾਮਦਾਸ ਜੀ ਤੁਹਾਡੇ ਕਰਕੇ ਮੈਂ ਨਿਕਲਿਆ ਦਰਬਾਰ ਸਾਹਿਬ ਚੋਂ, ਮੇਰੇ ਸਿਰ ਤੇ ਹੱਥ ਰੱਖਿਓ, ਤੁਹਾਡੇ ਕਰਕੇ ਇਸ ਗੰਦ ਨੂੰ ਸਾਫ ਕਰ ਸਕੀਏ। ਉਸ ਗੰਦ ਨੂੰ ਸਾਫ ਕਰਨ ਲਈ ਮੈਨੂੰ ਟਿਕਟਾਂ ਦੀ ਲੋੜ ਨਹੀਂ, ਟਿਕਟਾਂ ਵੰਡਣ ਵਾਲੇ ਆ, ਮੰਗਣ ਵਾਲੇ ਨਹੀਂ। ਕਿੱਡੀ ਇੱਕ ਗੱਲ ਆ, ਲਿਆਓ ਕਿਹਨੂੰ ਟਿਕਟ ਦੇਣੀ ਹੈ? ਪੰਜ ਪਿਆਰੇ ਧੜਿਆਂ ਚੋਂ ਨਾ ਹੋਣ, ਪੰਜ ਪਿਆਰੇ ਪੰਜ ਸਿੰਘਾਂ ਚੋਂ ਹੋਣ। ਪੰਜ ਪਿਆਰੇ ਚੋਣ ਕਰ ਲੈਣ ਸਾਰੇ ਪੰਜਾਬ ਦੀ, ਕਿੱਡਾ ਔਖਾ ਕੰਮ ਕਰ ਦਿਓ। ਪਰ ਉਹਨਾਂ ਚੁਣੇ ਹੋਏ ਮੈਂਬਰਾਂ ਨੇ ਕਰਨਾ ਕੀ ਹੈ? ਮੈਂ ਤੁਹਾਡੇ 5 ਕੁ ਮਿੰਟ ਲੈ ਰਿਹਾ, ਖੋਸਾ ਸਾਹਿਬ ਮੈਨੂੰ ਦਿਖਾ ਰਹੇ ਆ, ਪਰ ਇੱਥੇ ਗੱਲ ਅੱਜ ਨਿਬੇੜਨੀ ਹੋਊ। ਇਹਨੂੰ ਲਕੀਰ ਸਮਝਿਓ, ਇਹ ਨਾ ਕਿਹੋ ਜੀ ਮੈਂ ਉੱਥੇ ਕਹਿ ਕੇ ਮੁਕਰ ਗਿਆ। ਸੈਣੀ ਸਾਹਿਬ ਨੇ ਇਕੱਲੇ ਇਕੱਲੇ ਦੀ ਰਿਕਾਰਡਿੰਗ ਕੀਤੀ, ਇਹ ਤੁਹਾਡੇ ਮਰਨ ਤੋਂ ਬਾਅਦ ਵੀ ਇਹਨੇ ਤੁਹਾਡਾ ਪਿੱਛਾ ਨਹੀਂ ਛੱਡਣਾ, ਭਾਵੇਂ ਸੈਣੀ ਵੀ ਮਰ ਗਿਆ ਤਾਂ ਵੀ ਨਹੀਂ ਛੱਡਣਾ, ਇਹਨੇ ਵੀ ਜਿਉਂਦੇ ਰਹਿਣਾ ਹੈ। ਸਰੀਰ ਕਰਕੇ ਭਾਵੇਂ ਅਸੀਂ ਮਰ ਜਾਈਏ, ਪਰ ਆਵਾਜ਼ ਕਰਕੇ ਨਹੀਂ ਮਰਦੇ, ਇਹ ਆਵਾਜ਼ੇ ਪੰਥ ਹੈ। ਹੁਣ ਜਿਹੜੇ ਸਿੱਖ ਨੀਤੀ ਤਹਿਤ ਸ਼੍ਰੋਮਣੀ ਕਮੇਟੀ ਦੇ ਤੁਸੀਂ ਮੈਂਬਰ ਬਣਾਉਣੇ ਨੇ, ਉਹਨਾਂ ਕਰਨਾ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਦਬ ਬਹਾਲੀ, ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜਾਵਾਂ, ਕਾਨੂੰਨ ਸਖਤ ਬਣਾਉਣੇ, ਗੁਰਦੁਆਰਾ ਪ੍ਰਬੰਧ ਵਿੱਚੋਂ ਸਿਆਸੀ ਦਖਲਦਾਸੀ ਬੰਦ ਕਰਕੇ ਸਿੱਖੀ ਪ੍ਰਚਾਰ ਸੇਵਾ ਸੰਭਾਲ ਹਿੱਤ ਸਿੱਖ ਨੀਤੀ ਤਹਿਤ ਸਮੁੱਚੇ ਸੁਚੱਜੇ ਪ੍ਰਬੰਧ ਕਾਇਮ ਕਰਨੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਚੁਣਨਾ ਹੈ। ਦੂਜੀ ਗੱਲ, ਪੰਜਾਬ ਦੇ ਵਿੱਚ ਰਾਜਨੀਤਿਕਾਂ ਵੱਲੋਂ ਵਿਗਾੜੇ ਜਾ ਚੁੱਕੇ ਪੌਣ ਪਾਣੀ ਧਰਤੀ ਅਕਸ਼ ਨੂੰ ਸੁਰਜੀਤ ਕਰਨਾ, ਪੰਜਾਬ ਨੂੰ ਨਸ਼ਾ ਮੁਕਤ, ਮੁਰਦਾਰ ਮੁਕਤ, ਪਰ ਗਮਨ ਮੁਕਤ ਕਰਕੇ ਖਾਲਸੇ ਦੇ ਰੂਪ ਵਿੱਚ ਲਿਆਉਣਾ, ਤਾਂ ਕਿ ਹਰ ਬੱਚਾ ਮਾਣ ਕਰਕੇ ਕਹਿ ਸਕੇ ਖਾਲਸਾ ਮੇਰੋ ਰੂਪ ਹੈ, ਖਾਸ ਆਦਮੀ। ਉਹਨਾਂ ਨੇ ਕੀ ਕਰਨਾ ਹੈ?
सिख पंथ नू दुरपेश आउन वालियां चुनौतियां ते समस्यावां दे सदीवी हल लई अंतरराष्ट्री पद्धर ते श्री अकाल तख्त साहिब जी दी रहनुमाई हेठ उन्हूं बरकरार रखदियां गुरमत दे धारनी पंथक विद्वाना दा दरबार खालसा स्थापित करना है। ਇਹ ਉਹਨਾਂ ਨੇ ਕਰਨਾ ਜਿਹੜੇ ਤੁਸੀਂ ਚੁਣਨੇ ਨੇ। ਉਦੋਂ ਬਾਅਦ ਇਹ ਵੀ ਸੁਣਿਓ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪ੍ਰਸਾਰਣ ਗੁਰਬਾਣੀ ਇੱਕ ਟੱਬਰ ਦਾ ਚੈਨਲ ਬੰਦ ਕਰਕੇ ਸੱਚਖੰਡ ਦਰਬਾਰ ਸਾਹਿਬ ਦਾ ਚੈਨਲ ਸ਼ੁਰੂ ਕਰਨਾ ਤੇ ਬਾਕੀ ਚੈਨਲਾਂ ਤੋਂ ਜੇ ਮਨ ਕੀ ਬਾਤ ਜਾ ਸਕਦੀ ਹੈ ਤੇ ਧੁਰ ਕੀ ਬਾਣੀ ਵੀ ਘਰੇ ਘਰੇ ਜਾਊ। ਇਹ ਤੁਸੀਂ ਉੱਥੇ ਪਹੁੰਚ ਕੇ ਕਰਨਾ ਹੈ। ਸਿੱਖੀ ਨੂੰ ਖਤਮ ਕਰਕੇ खोए गए गुरुद्वारे बहाल कराने सजावां पूरियां कर चुके संघर्षी योद्धियां दी भारतीय जेलां चों रिहाई काली सूची नूं खत्म करना इहो मैंबर करनगे उन्हां दी ड्यूटी होऊ। गुरुद्वारियां दे मुलाजम ग्रंथी साहिबान पाठी कविशर ढाडी सिंह गुरु के कीर्तनीए उन्हां दे फर्ज बहाल करने ते उन्हां दा मान सन्मान बहाल करना और जेड़ा मैंबरे ना कर सकिया उन्नू लिख के देना हो इस पंथ नू 10 साल दी कैद ते 2 करोड़ दा जुर्माना कराउण दे हकदार आ जेड़े बैठे होणगे। श्री अकाल जेड़ा इस कमिटमेंट तो भजया उहदा कतल पंथ नू माफ होना चाहीदा भी मार दिओ पंथ दा वैरी है। और उहदे वास्ते अदालत भी 24 घंटे वखरा कमिशन इह तुसीं सकत्तरेत राहीं कराउणे होणगे। इह मैंबरां दी चोण होऊ नहीं करदे ते उहनां दा की करना है क्योंकि असीं छड रहे हां असीं मैदान छड्डता जो जिन्ने आउणा है उह आ के करनगे की नहीं कीता ते फिर उहनां दा की करना है। इह चब्बा नहीं भाई हवारे दे जकारे छड के ते मुकर जाओ। ਇਹ ਬਰਗਾੜੀ ਨਹੀਂ ਵੀ ਤੁਸੀਂ ਉੱਥੇ ਕੁਝ ਹੋਰ ਕਹਿ ਦਿਓ ਤੇ ਮਗਰੋਂ ਕੁਝ ਹੋਰ ਕਹਿ ਦਿਓ। ਉਦੋਂ ਬਾਅਦ 328 ਸਰੂਪ ਚੋਰੀ ਹੋਏ 9,92,886 ਅੰਗ ਚੋਰੀ ਛਪੇ 2,04,536 ਅੰਗ ਲਾਪਤਾ ਹੋਏ 9,82,700 ਰੁਪਈਆ ਸਿਆਹੀ ਤੇ ਕਾਗਜ਼ ਦਾ ਖਾਧਾ ਗਿਆ ਗੋਲਕ ਚੋਰੀ 61 ਸਰੂਪ ਚੋਰੀ ਤਿਆਰ ਕਰਕੇ ਕਵਲਜੀਤ ਸਿੰਘ ਨੂੰ ਦਿੱਤੇ ਗਏ 125 ਸਰੂਪਾਂ ਦਾ ਨਰਾਦਰ ਰਾਮਸਰ ਹੋਇਆ ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹੇ ਇੱਕ ਆਮ ਬੰਦਾ ਮਰ ਜੇ ਉਹਦੀਆਂ ਵੀ ਹੱਡੀਆਂ ਫੁੱਲ ਤਾਰਨ ਵੇਲੇ ਉੱਥੇ ਇੰਟਰੀ ਪਾਉਂਦੇ ਨੇ ਗੋਇੰਦਵਾਲ ਸਾਹਿਬ ਇਹਨਾਂ ਗੁਰੂ ਸਾਹਿਬ ਨੂੰ ਉੱਥੋਂ ਵੀ ਥੱਲੇ ਸਮਝਿਆ 1000 ਸਰੂਪ ਮੇਡ ਇਨ ਚਾਈਨਾ ਬਣ ਗਿਆ ਅਮਰੀਕਾ ਦੇ ਵਿੱਚ 6 ਮਹੀਨੇ ਲਾਏ ਭਾਈ ਸੁਖਵਿੰਦਰ ਸਿੰਘ ਨਾਗੋਕੇ ਦੇ ਰਾਹੀਂ ਉਹ ਜਿਹੜੀ 5 ਮੈਂਬਰੀ ਬਣਾਈ ਪਰਮਜੀਤ ਸਿੰਘ ਐਡਵੋਕੇਟ ਦੇ ਰਾਹੀਂ ਅਸੀਂ ਭਾਈ ਹਵਾਰਾ ਤੋਂ ਚਿੱਠੀ ਜੇਲ੍ਹ ਚੋਂ ਲਈ ਸਰਦਾਰ ਸਾਹਿਬ ਚਿੱਠੀ ਦਿਓ 5 ਮੈਂਬਰੀ ਬਣਾਉਣੀ ਹੈ। ਉਸ 5 ਮੈਂਬਰੀ ਨੇ ਦੋਸ਼ੀ ਵੀ ਫੜੇ ਤੇ ਸਰੂਪ ਵੀ ਲੱਭ ਲਏ। ਆਹ ਜਿਹੜਾ ਇੱਥੇ ਦਿਹਾੜੀਦਾਰ ਲਾਇਆ ਹੋਇਆ ਜਥੇਦਾਰ ਉਹਨੇ ਦੇਗ 125 ਦੀ ਲਾ ਕੇ ਤੇ ਦੋਸ਼ੀ ਛੱਡ ਦਿੱਤੇ। ਹੁਣ ਇਹ ਮੁੱਕ ਦੀ ਗੱਲ ਪੁਜਾਰੀ ਵੀ ਭ੍ਰਸ਼ਟ ਸਰਕਾਰ ਵੀ ਭ੍ਰਸ਼ਟ ਪ੍ਰਸ਼ਾਸਨ ਵੀ ਭ੍ਰਸ਼ਟ ਹੋ ਗਿਆ। ਅਦਾਲਤਾਂ ਨੇ ਤਰੀਕਾਂ ਦਿੱਤੀਆਂ ਨੇ ਤੇ ਅੱਜ 4th ਸਾਲ ਸ਼ੁਰੂ ਹੋ ਰਿਹਾ ਤੇ 4th ਸਾਲ ਤੇ ਹੁਣ ਇਨਸਾਫ ਨਹੀਂ ਮੰਗਣ ਜਾਣਾ। ਬੇਨਤੀ ਕਰਦਾ ਹੈ ਅੱਜ ਇੱਕ ਮੈਂ ਤੁਹਾਡੇ ਸਾਹਮਣੇ ਲਕੀਰ ਖਿੱਚਣ ਲੱਗਿਆ ਹੈ ਪੰਜਾਬ ਔਰ ਪੰਥ ਬਚਾਓ ਇਸ ਲਹਿਰ ਨੂੰ ਘਰ ਘਰ ਪਹੁੰਚਾਓ ਔਰ ਇਸ ਨੂੰ ਦਸਕਤੀ ਲਹਿਰ ਬਣਾਓ। ਅੱਜ ਅਸੀਂ ਪੰਜਾਬ ਬਚਾਓ ਦਸਕਤੀ ਲਹਿਰ ਦਾ ਆਗਾਜ਼ ਕਰਦੇ ਹਾਂ। ਬੋਲੇ ਸੋਨਿਹਾਲ ਸਤਿ ਅਕਾਲ। ਹੱਥ ਸਾਰਿਆਂ ਦੇ ਨਹੀਂ ਖੜੇ ਹੋਏ ਸਮਝ ਨਹੀਂ ਲੱਗੀ ਜਾਂਦੀ। ਸ੍ਰੀ ਅਕਾਲ। ਇਹ ਤੁਸੀਂ ਸੰਕਲਪ ਕੀਤਾ ਹਜ਼ੂਰੀ ਸੌਂ ਅਸੀਂ ਖਾਣ ਨਹੀਂ ਵਾਲੇ ਅਰਦਾਸ ਕਰਦੇ ਹਾਂ। ਆਹ ਬੈਨਰ ਵੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਹਾਂ।
ਸ੍ਰੀ ਅਕਾਲ। ਪੰਜਾਬ ਬਚਾਓ ਲਹਿਰ ਦਾ ਹਿੱਸਾ ਬਣੋ, ਅਸੀਂ ਹਰ ਪੰਜਾਬੀ ਦੇ ਦਸਖਤ ਕਰਾਉਣ ਉਹਦੇ ਘਰ ਜਾਵਾਂਗੇ। ਸ੍ਰੀ ਅਕਾਲ। ਤੁਹਾਡੇ ਥਰੂ ਜਾਵਾਂਗੇ, ਕੱਲੇ ਨਹੀਂ, ਇਹ ਤੁਸੀਂ ਸਾਰਿਆਂ ਨੇ ਅੱਜ ਤੋਂ ਇਹ ਫਾਈਲਾਂ ਲੈ ਕੇ ਜਾਣੀਆਂ, ਤਾਂ ਕਿ ਇਨਸਾਫ ਹੋਣ। ਇਹਨਾਂ ਮੰਤਰੀਆਂ ਦੇ ਬੂਵਿਆਂ ਦੇ ਅੱਗੇ ਨਹੀਂ, ਮੈਦਾਨੇ ਜੰਗ 'ਚ ਲਏ ਜਾਣਗੇ, ਸਮਝਦੇ ਹੋ? ਮੈਦਾਨੇ ਜੰਗ ਦੇ ਵਿੱਚ ਲਏ ਜਾਣਗੇ। ਉਹ ਮੈਦਾਨੇ ਜੰਗ ਚਾਹੇ ਕਿਰਪਾਨਾਂ ਵਾਲਾ ਸੀ ਅਤੇ ਚਾਹੇ ਡੈਮੋਕ੍ਰੇਸੀ, ਹੁਣ ਘਰੇ ਬੈਠਣ ਵਾਲਾ ਕੰਮ ਹੈ ਨਹੀਂ। ਬੇਨਤੀ ਕਰਾਂਗਾ, ਅੱਜ ਇਸ ਲਹਿਰ ਨੂੰ ਘਰ ਘਰ ਲੈ ਕੇ ਜਾਇਓ। ਔਰ ਅਗਲਾ ਪ੍ਰੋਗਰਾਮ ਭਾਈ ਗੁਰਦਿੱਤ ਸਿੰਘ ਹੋਣਾ ਨੇ, ਟਾਈਮ ਅੱਗੇ ਚਲਿਆ ਗਿਆ, 23 ਜ਼ਿਲ੍ਹਿਆਂ ਦੇ ਵਿੱਚ ਪੰਜਾਬ ਬਚਾਓ ਹਸਤਾਖਰ ਲਹਿਰ, ਅਸੀਂ 23 ਜ਼ਿਲ੍ਹਿਆਂ ਵਿੱਚ 23 ਸਮਾਗਮ ਕਰਨ ਦਾ ਅੱਜ ਐਲਾਨ ਕਰਦੇ ਹਾਂ। ਸੋਨਿਹਾਲ ਸ੍ਰੀ ਅਕਾਲ। ਤੁਸੀਂ ਸਾਰੀਆਂ ਜਥੇਬੰਦੀਆਂ ਤੇ ਪੰਜ ਪਿਆਰੇ ਸਹਿਬਾਨ ਸਾਰੇ ਆਉਣ, ਔਰ ਉਸ ਪੰਜਾਬ ਬਚਾਓ ਲਹਿਰ ਦੇ ਵਿੱਚ ਸਾਡੇ ਮੁਸਲਮਾਨ ਭਰਾ, ਸਾਡੇ ਪੰਜਾਬ 'ਚ ਰਹਿਣ ਵਾਲੇ ਹਿੰਦੂ ਭਾਈ, ਸਾਡੇ ਇੱਥੇ ਹੋਰ ਜੈਨੀ ਪਾਰਸੀ ਜਿਹੜੇ ਜਿਹੜੇ ਵੀ ਵੱਸਦੇ ਨੇ। ਗੁਰਮੁਖੋ, ਪਿਛਲੇ ਦਿਨੀ ਹਿਮਾਚਲ ਗਿਆ ਸਾਂ, ਇੱਕ ਬਜ਼ੁਰਗ ਰੋਇਆ ਆ ਕੇ, ਉਹ ਹਿਮਾਚਲੀ ਹੈ, ਸਿਰ 'ਤੇ ਕੇਸ ਹੈ ਨਹੀਂ, ਉਹਦੇ ਬਾਵਜੂਦ ਸ਼ੇਰੇ ਪੰਜਾਬ ਨੂੰ ਯਾਦ ਕਰਕੇ ਰੋਂਦਾ ਹੈ। ਕਹਿੰਦਾ ਜੇ ਪੰਜਾਬ ਉੱਜੜ ਗਿਆ, ਹਿਮਾਚਲ ਹਰਿਆਣਾ ਉੱਜੜੂ, ਰਾਜਸਥਾਨ ਉੱਜੜੂ, ਇੱਕ ਦਿਨ ਭਾਰਤ ਦੀ ਧਰਤੀ ਤੋਂ ਰਾਸ਼ਟਰਵਾਦ ਉੱਜੜ ਜੂ, ਇਹਨੂੰ ਬਚਾ ਲਓ। ਅਤੇ ਬੇਨਤੀ ਕਰਦਿਆਂ, ਜੇ 3 ਵੱਜ ਗਏ ਤਾਂ ਮੈਨੂੰ ਵੀ 3 ਸਾਲ ਹੋ ਗਏ, ਮੈਨੂੰ ਵੀ 3 ਸਾਲ ਹੋ ਗਏ। ਆਹ ਸਾਡੀਆਂ ਮਾਈਆਂ, ਆਹ ਬਜ਼ੁਰਗ ਇੱਥੇ ਰਾਤ ਦਿਨੇ ਬੈਠਦੇ ਆ, ਸੁਖਮਨੀ ਸਾਹਿਬ ਪੜ੍ਹਦੇ, ਜਿਹੜੇ ਕਹਿੰਦੇ ਨਾ ਇਕੱਲੇ ਹੀ ਬੈਠੇ ਹੋ, ਕਹਿੰਦੇ ਫਿਰ ਕੀ ਹੋਇਆ, ਇਕੱਲੇ ਨਾ ਇਕੱਲਾ ਹੀ ਹੈ, ਸਾਡੇ ਨਾਲ ਹਮੇਸ਼ਾ ਗੁਰੂ ਖੜ੍ਹਾ ਹੈ। ਇਸ ਲਈ ਬੇਨਤੀ ਕਰ ਰਿਹਾ ਹੈ, 23 ਜ਼ਿਲ੍ਹਿਆਂ ਦੇ ਵਿੱਚ 23 ਪ੍ਰੋਗਰਾਮ ਉਲੀਕੇ ਜਾਣਗੇ, ਉਹਨਾਂ 23 ਤੋਂ ਬਾਅਦ ਅਗਲਾ ਪ੍ਰੋਗਰਾਮ ਤੁਹਾਡੇ ਇਕੱਠ ਵਿੱਚ ਫਿਰ ਦਿੱਤਾ ਜਾਊ। ਹੁਣ ਇਨਸਾਫ ਲੈਣ ਲਈ, ਅਸੀਂ ਵੋਟਾਂ ਕਰਾਉਣ ਲਈ, ਵੋਟਾਂ ਬਣਾਉਣ ਲਈ ਇਹਨਾਂ ਦੀਆਂ ਲੇਲੜੀਆਂ ਨਹੀਂ ਕੱਢਾਂਗੇ। ਹੁਣ ਇਹ ਫੈਸਲਾ ਸਰਕਾਰੇ ਖਾਲਸਾ ਤੇ ਦਰਬਾਰੇ ਖਾਲਸਾ ਹੀ ਕਰੂ। ਸ੍ਰੀ ਅਕਾਲ। ਸਾਡਾ ਭਰੋਸਾ ਉੱਠ ਚੁੱਕਾ ਹੈ, ਅੱਜ ਜੋ ਕੁਝ 84 ਚ ਅੱਜ ਦੇ ਦਿਨ ਵਾਪਰਿਆ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਨਾਲ, ਅਸੀਂ ਤਾਂ ਦੇਸ਼ ਲਈ, ਮਾਨਵਤਾ ਲਈ, ਜਮਹੂਰੀਅਤ ਲਈ, ਕਾਨੂੰਨ ਲਈ ਲੜ ਰਹੇ ਹਾਂ, ਤੇ ਫਿਰ ਭਗੌੜੇ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਹੀ ਆ, ਕਿਹੜੇ ਕਿਹੜੇ ਆ। ਇਸ ਲਈ ਕਲਗੀਧਰ ਦੇ ਪੁੱਤਰ ਧੀਓ, ਵੋਟਾਂ ਜ਼ਰੂਰ ਬਣਾਇਓ, ਆਪਣੇ ਆਪਣੇ ਪ੍ਰਣ ਪੱਤਰ ਫਾਰਮ ਭਰਿਓ, ਜਿੱਥੇ ਖਰਾਬੀ ਦਿਸਦੀ ਹੈ ਪ੍ਰੀਤ ਸਿੰਘ ਸੈਣੀ ਦਾ ਨੰਬਰ ਲੈ ਜਾਓ, ਵੀਰ ਦਾ ਸਾਡੇ ਵੀ ਲੈ ਜਾਓ। ਆਹ ਜਿੰਨੀਆਂ ਜਥੇਬੰਦੀਆਂ ਨੇ, ਇਹ ਇਕੱਲੇ ਇਕੱਲੇ 5,000 ਹੀ ਸਿੱਖ, 10,000 ਹੀ ਬਣ ਜਾਓ, ਇਹਨਾਂ ਦੇ ਬੂਥੀ ਬੰਨ ਪਾ ਦਿਆਂਗੇ, ਫਿਕਰ ਨਾ ਕਰੋ। 2016 'ਚ ਚੱਲੇ ਸੀ, 17 ਤੇ 22 ਤੱਕ ਆਉਂਦਿਆਂ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਮਾਂਜ ਦਿੱਤੇ ਨੇ ਇੱਕ ਪੱਖ ਤੋਂ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਇਸ ਦੂਜੇ ਵਿੱਚ ਵੀ ਇਹਨਾਂ ਨੂੰ ਉਵੇਂ ਹੀ ਮਾਂਜਾਂਗੇ, ਫਿਕਰ ਨਾ ਕਰਿਓ। ਸੋ ਨਿਹਾਲ ਸ੍ਰੀ ਅਕਾਲ। ਥੱਬੇ ਵੋਟਾਂ ਬਣਾ ਲੈਣ, ਫੋਨ ਮੈਨੂੰ ਵੀ ਆ ਰਹੇ ਨੇ, ਭਾਈ ਸਾਹਿਬ ਵੋਟ ਉਹਨਾਂ ਵੱਲੋਂ ਬਣਾਵਾਂਗੇ, ਪਾਵਾਂਗੇ, ਤੁਹਾਨੂੰ ਫਿਕਰ ਨਾ ਕਰੋ। ਸੋ ਨਿਹਾਲ ਸ੍ਰੀ ਅਕਾਲ। ਸੰਗਤਾਂ ਦੇ ਹੀ ਆ ਰਹੇ ਆ, ਉਹ ਕਹਿੰਦੇ ਫਿਕਰ ਨਾ ਕਰਿਓ, ਤੇ 5 ਪਿਆਰੇ ਸਿੰਘ ਸਾਡੇ ਤਕੜੇ ਹੋਣ, ਅਸੀਂ ਸਾਡੀ ਧੌਣ 'ਚ ਕਿੱਲਾ ਨਹੀਂ ਫਸਿਆ ਹੋਇਆ। ਤੁਸੀਂ ਅਜੇ ਮੀਟਿੰਗ ਕਰਨੀ ਹੈ, ਪਰ ਸਾਡੇ ਤੋਂ ਸ਼ੁਰੂਆਤ ਕਰ ਜਾਓ, ਕੋਈ ਦਿੱਕਤ ਨਹੀਂ। ਬੇਨਤੀ ਕਰਦਾ ਵੀ ਉਹਨਾਂ ਨੇ ਉਹ ਮੈਂਬਰ ਹੋਣ ਕਿਹੋ ਜੇ, ਉਹਨਾਂ ਕਰਨਾ ਕੀ ਹੈ, ਨਹੀਂ ਕਰਨਗੇ ਤੇ ਫਿਰ ਉਹਨਾਂ ਦਾ ਕੀ ਕਰਨਾ ਹੈ। ਉੱਥੇ ਫਿਰ ਭਤੀਜਾ ਪੁੱਤਰਵਾਦ ਨਾ ਪਾਲਿਓ, ਉੱਥੇ ਫਿਰ ਪੁੱਤਰ ਵੀ ਛੱਡਣੇ ਹੋਣਗੇ, ਉੱਥੇ ਫਿਰ ਸ੍ਰੀ ਚੰਦ, ਰਾਮ ਰਾਏ, ਪ੍ਰਿਥੀ ਚੰਦ ਮੈਣੇ ਨਹੀਂ ਰੱਖਦੇ, ਉੱਥੇ ਫਿਰ ਇਨ ਪੁੱਤਰਨ ਕੇ ਸੀਸ ਪਰ।
गरीब सिखन को सिर नौजवानों तुहाडे तो भी मंगदे आ, पर वो श्रोमणी कमेटी लई लियायो मैंबर सिर तुहाडे तो भी मंगदे आ, तुसी 13वीं लैके आए हो ते 117 सिर भी लैके आए हो। श्री अकाल। ता कि एक पासा कीता जा सके, हुण गल जित हार दी नहीं, हुण गल अणख दी ते होंद दी आ गई है, पंजाब दी, पंथ दी। ते जेड़े कहिंदे ने पंथ वखरा है पंजाब वखरा, भुलेखा जे, पंथ शरीर, पंथ आत्मा ते पंजाब शरीर है, इन्हां नूं दोवां नूं वख नहीं कीते जा सकदा। पंथ करके पंजाब ते पंजाब करके पंथ जिउंदा है। समा मैं बेशक तुहाडा ज्यादा लै गया, पर मैं कोई गलत नहीं कीता, तुहाडा फर्ज बनता है रोज आउणा। 3 साल तो असीं रिड़क रहे हैं, पर मैं निराशावादी भी नहीं। आ वेखो 19 महीने जेलां कट के फिर खड़े, ते जिद्दण जेल चो छुट के आया सी, कई कहिंदे सी वडाले दे मोर्चे च ना जाई, कहिंदा जे हुंदा वडाले दा फिर मैं ना जांदा, इह मेरा ही लाया होया है, सब तो वध कुट तां मैनू पई। अपने मोर्चे च चले आए, अपने मोर्चे च पहलां इत्थे आके मथा टेकिया, इत्थों शुरुआत कीती, बाहवां टुटियां भाई लखवीर सिंह वर्गियां दियां, ते अज प्रीत सिंह सैणी वर्गे वीर, सानू उहदा वी साथ देना बणदा है। पैसे नहीं मंग रहा तुहाडे तों, तुहाडा प्यार मंगदा है। ते उस वीर नूं कहा सीगा ਵੀ ਸਿੰਘ ਸੱਜ ਜਾ, ਸਿੰਘਾਂ ਵਾਲੇ ਕੰਮ ਕਰਦਾ ਹੈ ਅਤੇ ਸ਼ਕਲ ਵੀ ਸਾਡੀ ਸਿਉਰ ਵੀਰਾਂ ਵਾਲੀ, ਦਾੜਾ ਰੱਖ ਲਿਆ ਜੀ ਸਿੰਘ ਨੇ। ਹੁਣ ਸਾਡੇ 5 ਪਿਆਰੇ ਫਿਰ ਸ਼ਾਮਿਲ ਕਰਨਗੇ, ਇਹ ਫਿਰ ਬਣਨਗੇ ਜੱਸਾ ਸਿੰਘ ਆਲੂ ਵਾਲੀ, ਇਹਨਾਂ 'ਚੋਂ ਕੱਢਣੇ ਅਸੀਂ। ਗੁਰੂ ਕਿਰਪਾ ਕਰਨ ਸਮੁੱਚੇ ਤਲ ਉੱਤੇ, ਅੱਜ ਭਾਵੇਂ ਤੁਸੀਂ ਮੀਡੀਆ ਵਾਲੇ ਵਿਰੋਧੀ ਇਹ ਕਹਿਣਗੇ ਉੱਥੇ 1000 ਕੁ ਬੰਦੇ ਇਕੱਠੇ ਸੀ, ਪਰ ਆ ਜਿਹੜੇ 100 ਕੁ ਬੈਠੇ ਆ ਨਾ, ਇਹ ਲੱਖ ਲੱਖ ਵਾਲੇ ਆ। ਇਹ ਕਹਿ ਲਈਏ ਕਿ 10 ਲੱਖ ਬੈਠਾ ਸੀ। ਗੁਰੂ ਕਿਰਪਾ ਕਰਨ ਜੀ, ਮੇਰਾ ਵੀਰ ਮੈਨੂੰ ਵਾਰ ਵਾਰ ਇਸ਼ਾਰੇ ਕਰ ਰਿਹਾ, ਇਹਨਾਂ ਮੀਟਿੰਗ ਕਰਨੀ ਹੈ, ਅਤੇ ਮੈਂ ਆਨੰਦ ਸਾਹਿਬ ਦਾ ਪਾਠ ਕਰਕੇ ਤੁਹਾਡੀ ਸਾਰਿਆਂ ਦੀ ਅਰਦਾਸ ਕਰੂੰਗਾ। ਸਤਿਗੁਰੂ ਤੁਹਾਨੂੰ ਸਿਹਤ ਜਾਬੀਆਂ ਬਖਸ਼ੇ, ਸੁਣਨੀ ਮੌਤੇ ਕਾਲੀਏ, ਅਸੀਂ ਅਜੇ ਨਹੀਂ ਮਰਨਾ, ਕੰਮ ਤਾਂ ਤੇਰੇ ਗੋਚਰਾ, ਪਰ ਅਜੇ ਨਹੀਂ ਕਰਨਾ, ਕਰਾਂਗੇ ਜੰਗੇ ਮੈਦਾਨ ਵਿੱਚ। ਸ਼ੁਕਰ ਕਰੋ ਕਰੋਨੇ ਨਾਲ ਨਹੀਂ ਮਰੇ ਆਪਾਂ, ਜਿਉਂਦੇ ਇਸੇ ਕਰਕੇ ਜਿਉਂਦੇ ਹਾਂ ਕਿ ਅਸੀਂ ਕੁਛ ਕਰਕੇ ਜਾਣਾ ਹੈ। ਭਾਈ ਸਤਵੰਤ ਸਿੰਘ ਸ਼ਹੀਦ ਹੋਇਆ, ਜਿੱਦਣ ਫਾਂਸੀ ਦੇਣੀ ਸੀ ਉਹ ਸੂਰਮਾ ਪਾਣੀ ਦਾ ਘੜਾ ਭਰ ਕੇ ਲਿਆਉਂਦਾ ਹੈ। ਜੇਲਰ ਕਹਿੰਦਾ ਸਤਵੰਤ ਸਿੰਘ ਅੱਜ ਤੈਨੂੰ ਮਾਰ ਦੇਣਾ, ਪਾਣੀ ਕਿਉਂ ਲਿਆ ਰਿਹਾ ਹੈ? ਉਹ ਕਹਿੰਦਾ ਉਹ ਸਿੰਘ ਕਦੇ ਖਾਲੀ ਕਰਕੇ ਨਹੀਂ ਜਾਂਦੇ, ਇਹ ਹਮੇਸ਼ਾ ਭਰ ਕੇ ਛੱਡ ਕੇ ਮਰਦੇ ਨੇ। ਸ੍ਰੀ ਅਕਾਲ। ਇਹ ਰਾਜਨੀਤਿਕ ਨਹੀਂ ਵੀ ਨਾਲ ਕੱਖ ਨਹੀਂ ਜਾਣਾ ਤੇ ਛੱਡ ਕੇ ਵੀ ਕੱਖ ਨਹੀਂ ਜਾਣਾ। ਇਹ ਕਹਿੰਦੇ ਖੜਨਾ ਕੱਖ ਨਹੀਂ ਪਰ ਛੱਡ ਕੇ ਸਭ ਕੁਛ ਜਾਣਾ ਹੈ। ਭੁੱਲਾਂ ਦੀ ਖਿਮਾ, ਜਿਉਂ ਆਇਆ ਸਾਰਿਆਂ ਨੂੰ, ਬੜੀ ਲੰਮੀ ਚੌੜੀ ਮੈਂ ਲਿਸਟ ਲਿਆਇਆ ਸੀ ਪਰ ਇੰਨੇ ਸਮੇਂ 'ਚ ਸੁਣਾਈ ਨਹੀਂ ਜਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।